हेलो बच्चों, आज आप गल करते हैं साढ़े सैकेंड चैप्टर की, जिहदा नाम हैगा आलणिया की राखी। इन्हें कहानीकार कौन हैं? बलजिंदर मान। कहानीकार कौन है? बलजिंदर मान की लिखी हुई यह कहानी है आलणिया की राखी। इस विच एक हैरी नाम का बच्चा हुंदा है, जेड़ा आपदे घर के लागे दरख्तों का झुंड होने करके उसके घोंसले होने करके आलणे होने करके उन्हां दी राखी करता है। आपां पढ़ांगे उन्हें किस तरीके नाल उन्हां दी राखी कीती। देखो, हैरी दे घर लागे दरख्तों का एक झुंड सी। झुंड मतलब बहुत ज़्यादा दरख्त होना, जिस विच फलदार अते छायादार रुख लगे हुए सी। जिस विच किसी फलदार मतलब फल दे नाले, छायादार मतलब छाया दे नाले। वह है सारा दिन टीवी देखता रहिंदा, जिस कारण उस दीआं अक्खां विच रड़क पैन लग गई। अगर आप सारा दिन टीवी देखते रहेंगे, फोन यूज़ करते रहेंगे, तो कंप्यूटर चलाते रहेंगे, साड़िया अखा च तां रड़क पैना शुरू हो ही जाती है। इस कारण उस दी अखा विच भी रड़क पैना शुरू हो गई। एक दिन उसके डॉक्टर मामा जी आए। उन्हें मामा जी कौन सन? डॉक्टर सन। आए तो उन्होंने हैरी नूं समझाया, बेटे देख नीम पहाड़ी दे इलाके वह कित्थे हैरी कि इलाके विच रहिंदा सी? नीम पहाड़ी इलाके विच रहिंदा सी। रहिंदियां तैनू किन्नियां मौजां ने, आले दुआले किन्ने सोहणे नज़ारे हन। चढ़दे पासे शिवालिक दीआं पहाड़ियां, उहदे घर दे चढ़दे पासे की सी? शिवालिक दीआं पहाड़ियां। इधर बाग ते दूजे पासे विशाल मैदान। देखो, शिवालिक दीआं पहाड़ियां ते एक पासे की सी बाग ते दूजे पासे विशाल मैदान। सब पासे हरियाली ही हरियाली। ते फिर भी टीवी नाल चिंबड़िया रहिंदा, मतलब तू फिर भी टीवी क्यों देखता रहिंदा? तेरे आले दुआले इन्ना कुदरती इन्नी सोहनी हरियाली छाई हुई है। उसके मामा जी उन्हें समझा रहे ने, मैं इन्हों का की करा? हैरी कहिंदा है, मतलब हैरी ने पूछा कि मैं इन्हों का की करा? हाँ बेटा, शायद तेनू यह नहीं पता कि सानू इन्हों का की लाभ है। आपू नहीं पता कि सानू कुदरत का की लाभ हुंदा है, तो आप चर्चा करते। इस तरीके हैरी नू भी नहीं पता सी कि आले दुआले इन्ना कुदरती सरमाया, इन्नी सोहनी कुदरत होने के बावजूद उन्हें इसका की फायदा है। तो उसके मामा जी उन्हें समझाते हैं, हाँ बेटा, शायद तेनू यह नहीं पता कि सानू इन्हों का की लाभ है। दूर दराडे वसदे लोग कुदरती नज़ारे देखने लिए किन्ना सफ़र करते। जिहड़े लोग इन्हां चीज़ों तो काफ़ी दूर रहिंदे, इन्हां दा आनंद लैण लई ओह उस जगह ते आउंदे आ ते उस चीज़ का आनंद माणदे आ। हाँ अगे देखो, हाँ मामा जी, उन्हां नूं तां बहुत लंबा सफ़र करना पैंदा होवेगा। तो अगर आप किसी चीज़ की यात्रा करना चाहते, किसी चीज़ बारे सुनते हैं, जिवें आप शिमला के बारे सुनते हैं या आप किसी अलग चीज़ बारे सुनते, तो साडा दिल करता है कि असीं जाइए, उन्हूं जाके देखिए, तो आपां नूं किन्ना लंबा सफ़र करना पैंदा है। उस तो बाद है दूर दराडे वसदे लोग कुदरत का नज़ारा देखने लई किन्ना सफ़र करते हैं। हाँ मामा जी, उन्हां नूं तां बहुत लंबा सफ़र करना पैंदा होवेगा। कुल्लू ते मनाली जाण नूं, हैरी जवाब दिता। सही है, अगर आप कुल्लू ते मनाली का सफ़र करना है तो सानू काफ़ी लंबा सफ़र करना पेगा इस दे कुदरत का आनंद लैण लई। फिर है, हाँ बेटा, तेरा तो बिल्कुल कोल ही मनाली है, तो उसके घर के कोल ही मनाली, क्योंकि उत्थे ही रहिंदा सी। पहाड़ी भी ने, बाग भी ने, इधर जंगल भी। फिर तू किन्ना भागा वाला है? मामा जी ने गल समझाई। भी उन्हें मामा जी कह लगे, भी तू तो इन्होंने चीज़ों के बिल्कुल नेड़े ही रहना है, तो तू इसका मज़ा क्यों नहीं लेंदा? तो देख, तू किन्ना भागा वाला है। मामा जी ने भागा वाला किवें बन गया? भी वह कह रहे, मामा जी, मैं भागा वाला किवें बन गया? देख बेटा, भागा वाला वह हुंदा जिस कोल कुदरती सरमाया होवे। भागा वाला वह हुंदा मतलब जिहदे कोल कि कुदरती सरमाया, कुदरत आले दुआले होवे। उस कुदरत का नज़ारा लैना एक बहुत ही अनुभव की गल है, दिलों एक खुशी जी महसूस होंगी है। जो आप उदास हों, कई बार आप पेड़ों के कोल या खुले पार्क में जाके बैठते, तो साढ़े मन में बहुत तसली महसूस होंगी है। इसलिए कुदरती सरमाया जड़ा है भागा वालों ही मिलता है। फिर यह सारा कुछ कुदरत सरमाया ही तो है, होया ना तू भागा वाला? जेडे इन्हों तो दूर बैठे ने उन्हां वास्ते तरसते ने, तो तू कोल होण करके इन्हां दे नज़ारे लुट सकता है। अगे देखो, गल तो तुहाड़ी सच्ची है, पर मैं इस बारे कदे सोचा ही नहीं सी। बेटे, तेरे पापा तेनू रोज़ यही गल समझाउंदे ने, बई कुदरत दी गोदी दा निग माणो। बई कुदरत दी गोदी दा निग माणना मतलब उहदी पूरी कुदरत दा इंजॉय करना, तां उस दे आपां नूं बेनीफिट भी बहुत है। इस नाल तन मन ते बुद्धि नूं बल मिलदा। इस नाल की हुंदा, साडा शरीर स्वस्थ रहिंदा। अगर आपां हुण सवेरे सवेरे की है मॉर्निंग वॉक ते जाने हैं, साडा मूड एकदम फ्रैश हो जाता है, क्योंकि कुदरत उस टाइम की है बिल्कुल स्वच्छ हुंदी है, साफ हुंदी है, माहौल सोहणा हुंदा है। तो इसलिए उस समय साडा की हुंदा, मन बिल्कुल एकदम अपना मूड फ्रैश हो जाता है। इस नाल तन मन ते बुद्धि नूं की मिलता है? बल मिलता है कुदरत दा निग माले नाल।
ਜਦੋਂ ਅਸੀਂ ਸ਼ੁੱਧ ਹਵਾ ਲੈਂਦੇ ਹਾਂ ਤਾਂ ਸਾਡੇ ਅੰਦਰੋਂ ਆਕਸੀਜਨ ਦੀ ਜਿਹੜੀ ਕਮੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਇਸ ਨਾਲ ਸਾਡੀ ਸਰੀਰਕ, ਮਾਨਸਿਕ ਅਤੇ ਬੌਧਿਕ ਸਮਰੱਥਾ ਵੱਧਦੀ ਹੈ। ਇਹਨਾਂ ਦੇ ਫਲ ਸਾਡੇ ਲਈ ਕਿੰਨੇ ਲਾਭਕਾਰੀ ਹਨ। ਫਿਰ ਇੱਥੋਂ ਦੇ ਸੁੰਦਰ ਦ੍ਰਿਸ਼ ਮਨ ਨੂੰ ਮੋਹ ਲੈਂਦੇ ਹਨ। ਇਸ ਨਾਲ ਕੀ ਸਾਡੇ ਮਨ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਜਿਹੜਾ ਸੋਹਣਾ ਦ੍ਰਿਸ਼ ਹੁੰਦਾ ਸਾਡਾ ਮਨ ਕੀ ਕਰਦਾ, ਉਹਨੂੰ ਵਾਰ ਵਾਰ ਦੇਖਣਾ ਚਾਹੁੰਦਾ, ਉਹਦੀ ਤਰਫ ਜਾਣਾ ਚਾਹੁੰਦਾ। ਤਾਂ ਇਸ ਨਾਲ ਕੀ ਹੁੰਦਾ, ਸਾਡਾ ਮਨ ਖੁਸ਼ ਹੁੰਦਾ, ਉਸ ਮਨ ਤੋਂ ਮੋਹਿਤ ਹੋ, ਉਸ ਚੀਜ਼ ਤੋਂ ਮੋਹਿਤ ਹੋ ਜਾਂਦਾ ਸਾਡਾ ਮਨ। ਜਦੋਂ ਸਾਡਾ ਮਨ ਖੁਸ਼ ਹੁੰਦਾ ਤਾਂ ਸਾਡੀਆਂ ਮਾਸਪੇਸ਼ੀਆਂ ਬੜਾ ਕੰਮ ਕਰਦੀਆਂ। ਜਦੋਂ ਅਸੀਂ ਖੁਸ਼ ਹੁੰਦੇ ਹਾਂ, ਸਾਡਾ ਮਨ ਖੁਸ਼ ਹੁੰਦਾ, ਤਾਂ ਸਾਡੀਆਂ ਮਾਸਪੇਸ਼ੀਆਂ ਸਾਡਾ ਸਰੀਰ ਕੇ ਕੰਮ ਕਰਨ ਦੇ ਵਿੱਚ ਬਹੁਤ ਫੁਰਤੀ ਮਹਿਸੂਸ ਕਰਦਾ। ਇੰਝ ਸਾਡੀ ਸਿਹਤ ਤੰਦਰੁਸਤ ਰਹਿੰਦੀ। ਇਹਦੇ ਨਾਲ ਕੀ ਹੁੰਦਾ, ਸਾਡੀ ਜਿਹੜੀ ਸਿਹਤ ਹੈ ਉਹ ਵੀ ਤੰਦਰੁਸਤ ਰਹਿੰਦੀ ਹੈ। ਤੂੰ ਸਾਰਾ ਦਿਨ ਟੀਵੀ ਨਾਲ ਚਿੰਬੜ ਕੇ ਇਹ ਸਾਰਾ ਕੁਝ ਗਵਾਈ ਜਾ ਰਿਹਾ ਹੈ। ਮਾਮਾ ਜੀ ਨੇ ਉਸਨੂੰ ਫਿਰ ਹੁਲਾਉਣਿਆ, ਹੁਲਾਉਣਿਆ ਮਤਲਬ ਕਿ ਉਹਨੂੰ ਫਿਰ ਸਮਝਾਇਆ, ਮਾਮਾ ਜੀ ਮੈਂ ਕੀ ਗਵਾਈ ਜਾ ਰਿਹਾ ਹੈ। ਹੈਰੀ ਨੇ ਹੈਰਾਨ ਹੁੰਦਿਆਂ ਪੁੱਛਿਆ, ਬੇਟੇ ਜੋ ਇਸ ਔਖਤ ਅਨੁਸਾਰ ਮੈਂ ਤੈਨੂੰ ਦੱਸੀਆਂ ਨੇ ਤਾਂ ਤੂੰ ਉਹ ਸਾਰੀਆਂ ਗਵਾਈ ਜਾ ਰਿਹਾ ਹੈ। ਕਹਿੰਦੇ ਨੇ ਜੇ ਅੱਖਾਂ ਦੀ ਰੋਸ਼ਨੀ ਚਲੀ ਜਾਵੇ ਤਾਂ ਸਾਰਾ ਜਹਾਨ ਹੀ ਚੱਲਿਆ ਜਾਂਦਾ। ਇਸ ਔਖਤ ਅਨੁਸਾਰ ਸਭ ਤੋਂ ਪਹਿਲਾਂ ਤਾਂ ਤੂੰ ਆਪਣੀ ਸਿਹਤ ਦਾ ਨੁਕਸਾਨ ਕਰ ਰਿਹਾ, ਮਤਲਬ ਸਾਰਾ ਦਿਨ ਟੀ ਵੀ ਦੇਖਦੇ ਰਹਿਣਾ, ਇੱਕ ਹੀ ਥਾਂ 'ਤੇ ਇੱਕ ਹੀ ਕਮਰੇ ਦੇ ਵਿੱਚ ਲੱਗੇ ਰਹਿਣਾ, ਆਹ ਵੀ ਸਾਡੀ ਸਿਹਤ ਲਈ ਕੀ ਹੈ, ਇੱਕ ਬਹੁਤ ਨੁਕਸਾਨਦਾਇਕ। ਅਸੀਂ ਚਿੜਚਿੜਾਪਨ ਮਹਿਸੂਸ ਕਰਨਾ ਸ਼ੁਰੂ ਕਰ। ਹੁਣ ਆਪਾਂ ਕਈ ਦਿਨ ਦੇਖੋ ਜਿਵੇਂ ਲੋਕਡਾਊਨ ਸੀਗਾ, ਆਪਾਂ ਕਈ ਮਹੀਨੇ ਆਪਣੇ ਘਰਾਂ ਦੇ ਵਿੱਚ ਹੀ ਰਹੇ। ਸਾਡੀ ਕਈ ਅਜਿਹੀਆਂ ਚੀਜ਼ਾਂ ਸੀ ਜਿਹੜੀਆਂ ਰੁਕ ਚੁੱਕੀਆਂ ਸਨ। ਇਸ ਕਾਰਨ ਕੀ ਸੀ, ਜਦੋਂ ਆਪਾਂ ਇੱਕ ਦੂਜੇ ਨਾਲ ਚਿੜਚਿੜੇ ਜਿਹੇ ਹੋ ਚੁੱਕੇ ਸੀ ਵੀ ਆਪਾਂ ਜਿਹੜਾ ਕੁਛ ਕਰਨਾ ਚਾਹੁੰਦੇ ਹਾਂ ਉਹ ਕਰ ਨਹੀਂ ਪਾ ਰਹੇ, ਇੱਕ ਹੀ ਕਮਰੇ ਦੇ ਵਿੱਚ ਇੰਨੇ ਟਾਈਮ ਲੱਗੇ ਰਹਿਣਾ, ਇਹਦੇ ਨਾਲ ਕੀ ਹੁੰਦਾ ਕਿ ਸਾਡੀ ਸਿਹਤ ਖਰਾਬ ਰਹਿਣ ਲੱਗ ਜਾਂਦੀ ਹੈ। ਸਾਡਾ ਮਾਇੰਡ ਕੀ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ, ਮੂਡ ਫਰੈਸ਼ ਨਹੀਂ ਹੁੰਦਾ, ਅਤੇ ਮਨ ਕੀ ਹੈ ਸਾਡਾ ਇੰਨੇ ਟਾਈਮ ਉਲਝਣਾ ਜਿਹਾ 'ਚ ਉਲਝਿਆ ਰਹਿੰਦਾ। ਤਾਂ ਇਸ ਲਈ ਕੀ ਹੈ, ਸਾਨੂੰ ਆਪਦਾ ਕੁਦਰਤ ਦਾ ਵੀ ਕੀ ਹੈ ਇੰਜੋਏ ਕਰਨਾ ਚਾਹੀਦਾ, ਘੁੰਮਣਾ ਫਿਰਨਾ ਚਾਹੀਦਾ। ਸਵੇਰੇ ਮੋਰਨਿੰਗ ਵਾਕ ਜਾਓ, ਨਾਈਟ ਨੂੰ ਘੁੰਮ ਕੇ ਆਓ, ਫੈਮਿਲੀ ਨਾਲ ਟਾਈਮ ਸਪੈਂਡ ਕਰੋ, ਜਿਹਦੇ ਨਾਲ ਕੀ ਹੈ ਸਾਡਾ ਜਿਹੜਾ ਮਾਇੰਡ ਹੈ ਉਹ ਸੈੱਟ ਰਹੇ, ਆਪਦੇ ਕੰਟਰੋਲ ਦੇ ਵਿੱਚ ਰਹੇ, ਜਿਹਦੇ ਨਾਲ ਸਾਡਾ ਮੂਡ ਫਰੈਸ਼ ਰਹੇ। ਅਤੇ ਅਗਰ ਆਪਾਂ ਇਹਨਾਂ ਚੀਜ਼ਾਂ ਦਾ ਯੂਜ਼ ਹੀ ਨਹੀਂ ਕਰਾਂਗੇ ਤਾਂ ਕੀ ਹੈ, ਸਾਡੀ ਸਿਹਤ ਖਰਾਬ ਹੋ ਜਾਊਗੀ ਅਤੇ ਅਸੀਂ ਚਿੜਚਿੜੇ ਸੁਭਾਅ ਵਾਲੇ ਬਣ ਜਾਵਾਂਗੇ, ਗੁੱਸੇ ਵਾਲੇ ਸੁਭਾਅ ਵਾਲੇ ਬਣ ਜਾਵਾਂਗੇ। ਇੰਨੇ ਟਾਈਮ ਇੱਕ ਹੀ ਕਮਰੇ 'ਚ ਟੀ ਵੀ ਦੇਖਦੇ ਰਹਿਣਾ, ਟੀ ਵੀ ਦੇਖਣ ਨਾਲ ਸਾਨੂੰ ਬਹੁਤ ਨੁਕਸਾਨ ਹੋਣਗੇ, ਸਿਰ ਦਰਦ ਦੀ ਪ੍ਰੋਬਲਮ ਹੋਊਗੀ, ਆਈਜ਼ ਵੀਕ ਹੋ ਜਾਊਗੀ, ਤਾਂ ਕਿੰਨਾ ਨੁਕਸਾਨ ਹੋਊਗਾ ਨਾ। ਅੱਗੇ ਦੇਖੋ, ਪੜ੍ਹਾਈ ਦਾ ਇਸ ਤਰ੍ਹਾਂ ਤਾਂ ਸਭ ਕੁਝ ਹੀ ਗਵਾਈ ਜਾ ਰਿਹਾ ਹੈ, ਇਸ ਤਰ੍ਹਾਂ ਕਿ ਅਸੀਂ ਸਭ ਕੁਝ ਗਵਾਈ ਜਾ ਰਹੇ ਹਾਂ। ਮਾਮਾ ਜੀ ਨੇ ਇੰਨੀਆਂ ਗੱਲਾਂ ਕਰਕੇ ਦੂਸਰੇ ਕਮਰੇ ਵਿੱਚ ਹੈਰੀ ਦੇ ਪਾਪਾ ਜੀ ਨਾਲ ਗੱਲ ਵਿੱਚ ਮਸਤ ਹੋ ਗਏ। ਹੈਰੀ ਨੇ ਮਾਮਾ ਜੀ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਬਾਹਰ ਬਾਗ ਵਿੱਚ ਜਾਣ ਦਾ ਮਨ ਬਣਾਇਆ। ਉਸਦੇ ਸਾਥੀ ਪ੍ਰਿਯੰਕਾ, ਨੈਨਸੀ, ਸੁਰਖਾਬ, ਤੰਨੂ, ਬੱਬੂ ਅਤੇ ਪ੍ਰਿੰਸ ਵੀ ਨਾਲ ਸਨ। ਉਹਨਾਂ ਨੂੰ ਬਾਗ ਵਿੱਚ ਘੁੰਮਣ ਨਾਲ ਬੜਾ ਆਨੰਦ ਮਿਲਿਆ। ਕਿਤੇ ਅੰਬਾਂ ਨਾਲ ਲੱਦੇ ਬੂਟੇ, ਕਿਤੇ ਜਾਮਨਾਂ ਦੀ ਠੰਡੀ ਛਾਂ, ਸਾਰੇ ਬਾਗ ਵਿੱਚ ਹਰਿਆਲੀ ਅਤੇ ਐਸੀ ਵਾਲੀ ਠੰਡਕ ਮਹਿਸੂਸ ਕਰਕੇ ਬੱਚੇ ਟੀ ਵੀ ਦੇਖਣਾ ਹੀ ਭੁੱਲ ਗਏ। ਇੰਨਾ ਸੋਹਣਾ ਕੁਦਰਤੀ ਇੰਜੋਏ ਦੇਖ ਕੇ ਤਾਂ ਕੋਈ ਵੀ ਕਿਸੇ ਚੀਜ਼ ਨੂੰ ਭੁੱਲ ਜੂਗਾ। ਅੱਗੇ ਦੇਖੋ, ਬਾਗ ਵਿੱਚ ਉਹਨਾਂ ਦੇਖਿਆ ਕਿ ਇੱਕ ਕਿਨਾਰੇ ਲੱਗੀ ਜਾਮਨ 'ਤੇ ਕਈ ਪੰਛੀਆਂ ਦੇ ਆਲ੍ਹਣੇ ਪਾਏ ਹੋਏ ਨੇ। ਪੰਛੀ ਆਪਣੀ ਮਸਤੀ ਵਿੱਚ ਗੀਤ ਗਾ ਰਹੇ ਹਨ। ਜਦੋਂ ਉਹਨਾਂ ਬਾਗਾਂ ਵਿੱਚ ਇਹਨੇ ਪੰਛੀ ਘੁੰਮਦੇ ਦੇਖੇ ਤਾਂ ਉਹਨਾਂ ਦੀ ਆਮਦ ਦੀ ਖੁਸ਼ੀ ਵਿੱਚ ਸਾਰੇ ਗੀਤ ਗਾਉਣ ਲੱਗ ਪਏ। ਹੈਰੀ ਹੋਰਾਂ ਵੀ ਉਹਨਾਂ ਦੇ ਗੀਤ ਸੁਣ ਕੇ ਲੁੱਡੀਆਂ ਪਾਉਣ ਲੱਗੇ। ਤਰ੍ਹਾਂ ਤਰ੍ਹਾਂ ਦੇ ਖੰਭਾਂ ਵਾਲੇ ਪੰਛੀ ਜਦੋਂ ਉਹਨਾਂ ਕੋਲ ਉਡਾਰੀ ਮਾਰਦੇ ਤਾਂ ਬੱਚਿਆਂ ਦਾ ਮਨ ਵੀ ਕੀ ਕਰਦਾ, ਉਹਨਾਂ ਨਾਲ ਉੱਡਣ ਦਾ, ਉਹਨਾਂ ਵਾਂਗ ਉਡਾਰੀਆਂ ਮਾਰਨ ਨੂੰ ਜੀ ਕਰਦਾ। ਉਹ ਸਾਰਾ ਦਿਨ ਉੱਥੇ ਹੀ ਘੁੰਮਦੇ ਰਹੇ। ਜਦੋਂ ਘਰ ਵਾਪਸ ਆਏ ਤਾਂ ਉਹਨਾਂ ਦੇ ਮਾਤਾ ਜੀ ਨੇ ਪੁੱਛਿਆ, ਬਈ ਅੱਜ ਕਿੱਧਰ ਰਹੇ, ਵੀ ਉਹ ਕਾਫੀ ਟਾਈਮ ਬਾਅਦ ਘਰ ਆਏ, ਸਾਰਾ ਦਿਨ ਬਾਹਰ ਰਹੇ। ਤਾਂ ਘਰਦਿਆਂ ਨੇ ਪੁੱਛਿਆ, ਵੀ ਬੇਟਾ ਅੱਜ ਕਿੱਧਰ ਰਹੇ। ਹੈਰੀ ਨੇ ਬੜੀ ਖੁਸ਼ੀ ਨਾਲ ਜਵਾਬ ਦਿੱਤਾ, ਮੰਮੀ ਜੀ ਅੱਜ ਤਾਂ ਕਮਾਲ ਹੋ ਗਈ, ਅਸੀਂ ਬੜੇ ਨਜ਼ਾਰੇ ਲੁੱਟੇ, ਹੁਣ ਤਾਂ ਅਸੀਂ ਰੋਜ਼ ਬਾਗ ਵਿੱਚ ਜਾਇਆ ਕਰਾਂਗੇ। ਮਾਮਾ ਜੀ ਸਭ ਕੁਝ ਠੀਕ ਹੀ ਕਹਿੰਦੇ ਸਨ। ਅੱਛਾ ਜੀ, ਲੱਗਦਾ ਤੁਸੀਂ ਹੁਣ ਡਾਕਟਰ ਮਾਮਾ ਜੀ ਦੀ ਗੱਲ ਮੰਨ ਲਈ। ਉਹਨੇ ਕਿਹੜੀ ਗੱਲ ਮੰਨ ਲਈ? ਬਾਗ ਵਿੱਚ ਜਾਣ ਦੀ ਗੱਲ ਮੰਨ ਲਈ। ਹਾਂ, ਅਸੀਂ ਅੰਦਰ ਵੜ ਕੇ ਟੀ ਵੀ ਦੇਖਣਾ ਸਗੋਂ ਕੁਦਰਤੀ ਨਜ਼ਾਰਿਆਂ ਦਾ ਆਨੰਦ ਲੈਣਾ ਹੈ। ਅੰਦਰ ਵੜ ਕੇ ਟੀ ਵੀ ਦੇਖਣ ਨਾਲੋਂ ਕੀ ਹੈ ਜ਼ਿਆਦਾ ਸੋਹਣਾ ਕੀ ਹੈ ਕੁਦਰਤ ਦਾ ਨਜ਼ਾਰਾ ਲੈਣਾ। ਸਾਨੂੰ ਨਵੀਂ ਨੌਲੇਜ ਵੀ ਮਿਲਦੀ ਹੈ ਇਸ ਤੋਂ, ਉੱਥੇ ਬੜੇ ਮਜ਼ੇ ਨੇ, ਹੈਰੀ ਨੇ ਕਿਹਾ। ਪਰ ਇੱਕ ਦਿਨ ਜਦੋਂ ਹੈਰੀ ਦੀ ਟੋਲੀ ਬਾਗ ਵਿੱਚ ਪਹੁੰਚੀ ਤਾਂ ਉੱਥੇ ਬੜਾ ਰੌਲਾ ਪਾਇਆ ਹੋਇਆ ਸੀ। ਉਹ ਹੈਰਾਨ ਸਨ ਕਿ ਅੱਜ ਪੰਛੀ ਗੀਤ ਕਿਉਂ ਨਹੀਂ ਗਾਉਂਦੇ। ਜਦੋਂ ਇਹ ਬਾਗ ਦੇ ਦੂਜੇ ਕਿਨਾਰੇ ਪਹੁੰਚੇ ਤਾਂ ਕੁਝ ਆਦਮੀ ਜਾਮਨ ਦੇ ਉਸ ਰੁੱਖ ਨੂੰ ਵੱਢਣ ਲਈ ਟੋਇਆ ਪੁੱਟ ਰਹੇ ਸਨ, ਉਸ ਜਿਸ ਉੱਤੇ ਕਿ ਪੰਛੀਆਂ ਦੇ ਆਪਣੇ ਆਲ੍ਹਣੇ ਪਾਏ ਹੋਣ। ਇੱਕ ਦਿਨ ਜਦੋਂ ਉਹ ਬਾਗ ਵਿੱਚ ਗਏ ਤਾਂ ਪੰਛੀਆਂ ਦੇ ਗੁਣਗੁਣਾਉਣ ਦੀ ਆਵਾਜ਼ ਉਹਨਾਂ ਨੇ ਨਹੀਂ ਸੁਣੀ। ਕਿਉਂ ਨਹੀਂ ਸੁਣੀ? ਕਿਉਂਕਿ ਇੱਕ ਪਾਸੇ ਕੀ ਸੀ, ਜਿਹੜੇ ਆਦਮੀ ਸੀ ਉਹ ਜਾਮਨ ਦੇ ਜਿਹੜੇ ਬੂਟੇ 'ਤੇ ਉਹਨਾਂ ਦੇ ਘੋਂਸਲੇ ਸੀ ਜਾਂ ਆਲ੍ਹਣੇ ਸੀ, ਉਹਨਾਂ ਦੇ ਥਾਂ 'ਤੇ ਕੀ ਕਰ ਰਹੇ ਸੀ? ਟੋਏ ਪੁੱਟ ਰਹੇ ਸਨ।
ਜਿਹੜੇ ਪੇੜ ਉੱਤੇ ਕੀ ਸੀ ਆਲਣੇ ਪਾਏ ਹੋਏ ਸਨ। ਇਸ ਕਰਕੇ ਪੰਛੀ ਅੱਜ ਬਹੁਤ ਰੌਲਾ ਪਾ ਰਹੇ ਸਨ। ਉਹਨਾਂ ਦੀ ਪੂਰੀ ਬਸਤੀ ਵਿੱਚ ਰੁੱਖ ਉੱਤੇ ਆ ਕੇ ਬੈਠੇ, ਉਹਨਾਂ ਦੇ ਜਿਹੜੇ ਪੂਰੇ ਪੰਛੀ ਸੀ ਉਹ ਸੀ ਰੁੱਖ ਉੱਤੇ ਆ ਕੇ ਬੈਠ ਗਏ। ਅੱਗੇ ਦੇਖੋ, ਕੁਝ ਪੰਛੀਆਂ ਨੇ ਬੱਚਿਆਂ ਦੇ ਕੋਲ ਆ ਕੇ ਕੀ ਕੀਤੀ, ਚੀਂ ਚੀਂ ਕੀਤੀ, ਜਿਵੇਂ ਉਹ ਬੱਚੇ ਨੂੰ ਕੀ ਕਹਿ ਰਹੇ ਹੋਣ, ਇਹਨਾਂ ਨੂੰ ਰੋਕੋ। ਦਰਖਤ ਵੱਡੇ ਹੁੰਦੇ ਦੇਖ ਕੇ ਬੱਚੇ ਬੜੇ ਦੁਖੀ ਹੋਏ। ਉਹਨਾਂ ਸੋਚੇ ਕਿ ਉਹਨਾਂ ਨੂੰ ਕਿ ਬੱਚੇ ਦੁਖੀ ਕਿਉਂ ਹੋਏ, ਦਰਖਤ ਵੱਡਦਾ ਦੇਖ ਕੇ ਉਹਨਾਂ ਨੂੰ ਕਿਸੇ ਤਰ੍ਹਾਂ ਰੋਕਿਆ ਜਾਵੇ। ਹੈਰੀ ਨੇ ਇੱਕ ਸਕੀਮ ਸੁੱਝੀ। ਇਹ ਬਾਗ ਉਸਦੇ ਤਾਏ ਜੀ ਦਾ ਸੀ, ਉਹ ਹੈਰੀ ਦਾ ਆਹ ਬਾਗ ਕੀਤਾ ਸੀ ਹੈਰੀ ਜਿਹਦੇ ਤਾਇਆ ਜੀ ਦਾ ਸੀ। ਇਸ ਲਈ ਉਸਨੇ ਆਪਣੇ ਤਾਏ ਨਾਲ ਗੱਲ ਕਰਨੀ ਚਾਹੀ ਜਿਹੜੀ ਕਿ ਦਰਖਤ ਵਡਵਾ ਰਹੇ ਸੀ। ਤਾਇਆ ਜੀ ਨੇ, ਤੁਸੀਂ ਇਹਨਾਂ ਦਰਖਤਾਂ ਨੂੰ ਕਿਉਂ ਵਡਵਾ ਰਹੇ ਹੋ? ਉਹਨੇ ਤਾਇਆ ਜੀ ਤੋਂ ਪੁੱਛਿਆ ਵੀ ਤੁਸੀਂ ਇਹਨਾਂ ਦਰਖਤਾਂ ਨੂੰ ਕਿਉਂ ਵਡਵਾ ਰਹੇ ਹੋ? ਉਸਨੇ ਆਪਣੇ ਤਾਇਆ ਨੂੰ ਪੁੱਛਿਆ, ਬੇਟਾ ਮੈਨੂੰ ਥੋੜ੍ਹੇ ਪੈਸੇ ਚਾਹੀਦੇ ਨੇ, ਮੈਂ ਕੁਝ ਰੁੱਖ ਵੱਢ ਕੇ ਲੱਕੜ ਵੇਚਣੀ, ਇਸ ਲਈ ਵਡਵਾ ਰਿਹਾ। ਵੀ ਉਹਨਾਂ ਦੇ ਤਾਇਆ ਜੀ ਨੇ ਕੀ ਕਿਹਾ ਵੀ ਮੈਨੂੰ ਪੈਸੇ ਚਾਹੀਦੇ ਆ, ਇਸ ਲਈ ਮੈਂ ਰੁੱਖ ਵਡਵਾ ਰਿਹਾ। ਬੇਟਾ ਮੈਨੂੰ ਥੋੜ੍ਹੇ ਪੈਸੇ, ਸੋਰੀ, ਅੱਗੇ ਦੇਖੋ। ਹੈਰੀ ਉਸ ਵੇਲੇ ਪੁੱਜਿਆ, ਭੱਜਿਆ ਭੱਜਿਆ ਆਪਣੇ ਪਾਪਾ ਕੋਲ ਆਇਆ ਅਤੇ ਕਹਿਣ ਲੱਗਾ, ਪਾਪਾ ਜੀ ਕੁਝ ਬੰਦੇ ਬਾਗ ਵਿੱਚ ਰੁੱਖ ਵੱਢ ਰਹੇ ਨੇ, ਉੱਥੇ ਪੰਛੀਆਂ ਦੇ ਆਲਣੇ ਵਿੱਚ ਅੰਡੇ ਬੱਚੇ, ਉਹ ਇੱਕੋ ਸਾਹੇ ਬੋਲੀ ਜਾ ਰਿਹਾ ਸੀ। ਪਿਤਾ ਨੇ ਉਸਨੂੰ ਆਪਣੇ ਕਵਾਲੇ ਮਤਲਬ ਕਿ ਗੋਦੀ ਵਿੱਚ ਲਿਆ ਅਤੇ ਪਿਆਰ ਨਾਲ ਪੁੱਛਿਆ, ਬੇਟਾ ਸਾਹੋ ਸਾਹ ਕਿਉਂ ਹੋਇਆ ਪਿਆ? ਉਹ ਬੱਚੇ ਬਚਾਓ, ਆਲਣੇ ਅਤੇ ਪੰਛੀ ਵੀ, ਅਸੀਂ ਉਹਨਾਂ ਨਾਲ ਰੋਜ਼ ਖੇਡਦੇ ਹਾਂ, ਤੁਸੀਂ ਤਾਇਆ ਜੀ ਨੂੰ ਸਮਝਾਓ। ਹੈਰੀ ਬੋਲਿਆ, ਅੱਛਾ ਇਹ ਗੱਲ ਹੈ, ਜਾ ਕੇ ਆਪਣੇ ਤਾਏ ਨੂੰ ਆਖ ਦੇ ਕਿ ਜਿੰਨੇ ਪੈਸੇ ਦੀ ਉਸਨੂੰ ਲੋੜ ਹੈ ਲੈ ਲਵੇ ਅਤੇ ਜਦੋਂ ਚਾਹੇ ਵਾਪਸ ਕਰ ਦੇਵੇ, ਇਹਨਾਂ ਦਰਖਤਾਂ ਨੂੰ ਨਾ ਵੱਢੇ। ਬੱਚਿਆਂ ਦਾ ਰੌਲਾ ਸੁਣ ਕੇ ਟੋਇਆ ਪੁੱਟਣ ਵਾਲੇ ਸਾਰੇ ਜਣੇ ਰੁੱਕ ਗਏ। ਤਾਇਆ ਜੀ ਨੇ ਪੁੱਛਿਆ, ਹਾਂ ਬਈ ਕੀ ਹੋ ਗਿਆ? ਠੀਕ ਹੈ, ਅੱਗੇ ਦੇਖੋ, ਹਾਂ ਬਈ ਕੀ ਹੋ ਗਿਆ? ਹੈਰੀ ਨੇ ਅੱਗੇ ਹੋ ਕੇ ਆਪਣੇ ਤਾਇਆ ਜੀ ਦੀ ਬਾਂਹ ਫੜੀ ਅਤੇ ਕਿਹਾ, ਤਾਇਆ ਜੀ ਚਲੋ, ਜਿੰਨੇ ਪੈਸੇ ਤੁਹਾਨੂੰ ਚਾਹੀਦੇ ਹਨ ਮੇਰੇ ਪਾਪਾ ਜੀ ਕੋਲੋਂ ਲੈ ਲਵੋ ਅਤੇ ਇਹਨਾਂ ਨੂੰ ਨਾ ਵੱਢੋ। ਪਾਪਾ ਜੀ ਤੁਹਾਨੂੰ ਉਡੀਕ ਰਹੇ ਨੇ। ਚਲੋ ਬਈ ਠੀਕ ਹੈ, ਆਪਾਂ ਨੂੰ ਤਾਂ ਪੈਸੇ ਹੀ ਚਾਹੀਦੇ ਨੇ, ਇਹ ਕੰਮ ਫਿਰ ਕਦੇ ਸਹੀ? ਜਾਓ ਬਈ ਮੁੰਡਿਓ, ਅੱਜ ਨਹੀਂ ਹੁਣ ਇਹ ਰੁੱਖ ਵੱਢਣੇ। ਇਹ ਸ਼ਬਦ ਸੁਣ ਕੇ ਸਾਰੇ ਬੱਚੇ ਤਾੜੀ ਵਜਾਈਆਂ ਅਤੇ ਖੂਬ ਲੁੱਡੀਆਂ ਪਾਈਆਂ। ਲੁੱਡੀਆਂ ਪਾਉਣਾ ਖੁਸ਼ੀ ਮਨਾਉਣਾ। ਕਈਆਂ ਨੇ ਕੁਹਾੜੀਆਂ ਲਈਆਂ ਵਾਪਸ ਜਾਂਦੇ ਆਦਮੀਆਂ ਨੂੰ ਦੇਖ ਕੇ, ਮਤਲਬ ਕਈਆਂ ਨੇ ਕੀ ਇਹ ਕੁਹਾੜੀਆਂ ਵਾਪਸ ਲੈ ਜਾਂਦੇ ਹੋਇਆਂ ਨੂੰ ਦੇਖ ਕੇ, ਆਦਮੀ ਨੂੰ ਦੇਖ ਕੇ। ਪੰਛੀ ਵੀ ਸਮਝ ਗਏ ਕਿ ਇਹ ਰੁੱਖ ਨਹੀਂ ਵੱਢੇ ਜਾਣਗੇ ਜਾਂ ਵੱਢਣਗੇ। ਉਹ ਵੀ ਖੁਸ਼ੀ ਨਾਲ ਗੀਤ ਗਾਉਂਦੇ ਰਹੇ, ਜਾਏ ਬੱਚਿਆਂ ਦਾ ਧੰਨਵਾਦ ਕਰਨ ਲੱਗੇ। ਮਤਲਬ ਕਿ ਉਹ ਕੀ ਹੋਇਆ, ਖੁਸ਼ ਹੋਏ ਬੱਚੇ ਵੀ ਖੁਸ਼ ਹੋਏ ਅਤੇ ਪੰਛੀ ਵੀ ਖੁਸ਼ ਹੋਏ, ਅਤੇ ਖੁਸ਼ ਹੋ ਕੇ ਕੀ ਹੈ ਉਹਨਾਂ ਨੇ ਤਾਲੀਆਂ ਵਜਾਉਣੀਆਂ ਸ਼ੁਰੂ ਕਰਤੀਆਂ, ਪੰਛੀ ਗੀਤ ਗਾਉਣ ਲੱਗ ਪਏ ਅਤੇ ਉਹਨਾਂ ਬੱਚਿਆਂ ਦਾ ਧੰਨਵਾਦ ਕਰਨਾ ਸ਼ੁਰੂ ਕੀਤਾ। ਆਹ ਸੀ ਆਪਣਾ ਸੈਕਿੰਡ ਚੈਪਟਰ ਆਲਣਿਆਂ ਦੀ ਰਾਖੀ। ਅੱਜ ਲਈ ਇੰਨਾ ਹੀ।